हाँ जी, सत श्री अकाल जी सारिआं नूं। की हाल चाल ने सब दे? कल दी मीह तो रोक है थोड़ी जी, कल नहीं पिया ठीक रहा। अज झोना लाउण लगणगे बंदे, वट्टण लगे हुए पनीरी। दोनों दिन पार्टियां मशीन वाली सब झोना आपां बंद ही नहीं सी करिआ, वो तो लाई जांदे क्योंकि उच्चे खत्तिआं 'च लाया। छब्बी झोना ही चलता अपने को, तो छब्बी सी पूछा सी बस। अज लगे इतने मोही दोबारा सुहागा देन, कद्दू का सारा करता सी, पट्टा मुट्टा टुट गया, पानी उपर फुल भरिया रहा इतने। मैं सोचा मैं हूँ सुहागा दे के, क्योंकि जमदा नहीं ना डाकर खेत करके, ये उम्मीद रहा चाहे एंड बढ़न तक ये तो उम्मीद रहा। मैं जम्मी ने मैंने कहा मैं इन्हू सुहागा दे, सुहागा दे के फिर वधिया होजू, तो नाले जिहड़ा गंद मंजिया सारा वो हो जू साफ। बहुत मक्की दे फूल कट्ठा होया, नाले दे लो इन्हां पट्ठियां नू वढ़ाई सी, पट्ठियां नू वढ़ी हुई दे विच वी आ जिहड़ा थले छड्डिया वो आ, नाले कोई इन्हू अग उग नहीं लगी, सारे ढेर लगे पे आ सड़क दे नाल नाल। हुण इन्हू ट्राली लिया के माड़ा सुक लैण तो फिर चक्का, बेचारे लगे पे आ मेहनत कर, बुरे हाल हो जाए। नाले इन्हू कोई अग नहीं लाई है, सारा पट्ठिया मक्की बढ़ाई थी है, चलता काम। बस आए बंदे चौल ला, पानी इतने लैवल च हो गया, हूँ चौल ला देंगे। कई एरिया जिदा काफ़ी नुकसान हो गया है भी मीह मूह ज्यादा पै गए करके, पर साडे एरिए फिर भी ठीक है, हजे उन्ना मीह नहीं पिया कि जड़ा। हाँ चौल डुबे थे, अपने भी चौल काफ़ी जगह डुबे हुए डुबे थे, पर ठीक है इन्ने नहीं है ठीक है। साफ करते संवार के खूंजा, ये फूस ना आप चक के ना ट्राली च पा के सड़ देना, उधर चौल लाउण आउंदे आ बंदे ते बट्टा बुट्टा नूं मिट्टी लवा दे, ते ओ खूंजा खांजा भी देख के सारे साफ कर दी, आ बट्ट नाल भी मिट्टी लवा दे सड़क ना, ठीक है ना। आ दे आ भी इधरों बढ़न वाला तेरा, वो जिथे जा दे फूस पे, ते ओ खाल दे नाल नाल भी फूस आ, वो भी सारा चक दिओ ठीक है ना। फूस चक के मिट्टी चका दे, वो तेरे कोले तबरेज हैगा अज, वो तो सारी दिहाड़ी इत्थे काम करवा ला, जिहड़ा जिहड़ा तेरा काम होण वाला। आ मगर पानी पूरा कर दे, ते यही खत्ते च दवाई पाउण वाला रहिंदा ना, जे इन्हां च सही हुंदा ना फिर दवाई पा दिए ठीक है। जंबी बाई नूं कहना वो क्यारे च भी सुहागा दे दूगा, जो वो एक छोड़ा हुआ है ना चावल लगाने में, उसमें भी सुहागा दे देगा बाद। हाँ मैं ला दूंगा, कितना रहता है? 6 किलो जे रहता है। अज रिओ पाउण लगे आ बंदे अपने, क्योंकि वो झोना लाने वाली मशीन का ना एक थोड़ा पार्ट जहा बिंगा हो गया, वो आने वाला वा, वो जिहड़े बंदे ने लैके आना से उन्होंने पानी भरया हो पिंड करके वो आया नहीं, ये मशीन खड़ी आ। तो मैं कहा चल तुम बंदे जिहड़े नाल मशीन दे हुंदे वो रिओ पाउण लाए हुए, बासमती बीजी हुई अपनी 1500 अगेती लाती थी अपना, यह इधर तो 26 लावांगे आपां, वो पाउण लगे हुए रहे हो 1500 वधिया खड़ी है, ये हत्थी लाई थी हुण इह च पाउणगे रहे हो, फिर भिंडी नूं पाउणा रहे हो, भिंडी नूं रिओ पाउणा नाल पाउणी आ कैलशियम भिंडी दे 5 इत्थे 5 पा दे, 5 गट्टू हो गए, 5 गट्टू हो कैलशियम दे हो गए। राणी सुंदरा धोती है 5 गट्टू कैलशियम पा दे, आह 5 गट्टू, 1 गट्टू किले का वे ठीक है ना, 1 गट्टू किले का पा दे। अरे वो पाउण लगे हुए बंदे अपने झोने नूं, इधर
ਬੰਦੇ ਸੀਗੇ ਆਹ ਜਿਹੜਾ ਖੇਤ ਆਪਣਾ ਮਾੜਾ ਰਿਹਾ ਹੋਇਆ ਅੱਧਾ ਕੁ ਕਿੱਲਾ ਭਿੰਡੀ ਦਾ ਇਹ 'ਚੋਂ ਕੱਖ ਗੋਡੀ ਕਰਵਾਈ ਆ ਭਿੰਡੀ ਦੀ ਦਾਤੀ ਨਾਲ ਵਢਵਾਤੇ ਐਵੇਂ ਕੱਖ ਪਹੀ ਦਾ ਦੇਖ ਲਓ ਸੱਤਿਆਨਾਸ਼ ਵੱਜਿਆ ਪਿਆ ਹੁਣ ਫਿਰ ਰਿਓ ਵਾਲੀ ਟਰਾਲੀ ਆਈ ਆ ਉਹਨੇ ਹੋਰ ਮਾਰਤਾ ਹੱਲ ਬੁਰਾ ਕਰਤਾ ਗੱਡੀ ਤਾਂ ਨਹੀਂ ਮੈਂ ਲੈ ਕੇ ਇੱਧਰ ਮੈਂ ਕਿਹਾ ਲਿਬੜ ਚੋਂ ਅੱਜ ਹੀ ਧਵਾਈ ਆ ਹਜੇ ਅੱਜ ਤਾਂ ਅਸੀਂ ਪੈਸੇ ਲਾਏ ਆ ਐਨ ਪੂਰੀ ਥੱਲੇ ਸਾਫ ਕਰਵਾਈ ਆ ਦੱਸਣਾ ਅੱਜ ਆਹ ਹਾਲਾਤ ਦੇ ਨਾਲ ਟੰਡੇ ਨਹੀਂ ਤਰਦੇ ਜਾਣਗੇ ਇਹ ਸਿੱਧੀ ਆਪਾਂ ਮੱਕੀ ਵੱਢੀ ਕੰਬਾਈਨ ਨਾਲ ਅਤੇ ਕੰਬਾਈਨ ਨਾਲ ਵੱਢ ਕੇ ਉਵੇਂ ਹੀ ਪਾਣੀ ਛੱਡ ਕੇ ਅਤੇ ਕੱਦੂ ਕਰਤਾ ਬਸ ਇੱਦਾਂ ਟੰਡੇ ਨਹੀਂ ਤਰਨੇ ਬਿਲਕੁਲ ਅਤੇ ਪਰ ਪ੍ਰੋਬਲਮ ਇਹ ਆਉਂਦੀ ਹੈ ਜੇ ਝੋਨਾ ਬਹੁਤ ਮੱਚੂਗਾ ਜੇ ਸਪੋਜ਼ ਕਰ ਲਓ ਕੱਲ੍ਹ ਨੂੰ ਗਰਮੀ ਪੈ ਗਈ ਇਹਨੇ ਐਨ ਬੁਲਬਲੀਆਂ ਮਾਰਨ ਲੱਗ ਜਾਣ ਉਹਦੀਆਂ ਆਪਾਂ ਆਪਣੇ ਉੱਲੀ ਦੀਆਂ ਇੰਨੀ ਗਰਮੈਸ਼ ਹੋ ਜਾਂਦੀ ਹੈ ਇਹਦੇ ਵਿੱਚ ਇਹ ਖੇਤ ਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਹੋ ਜਾਣੀ ਹੈ ਖੇਤ ਦੇ ਵਿੱਚ ਬਹੁਤ ਹੀ ਜ਼ਿਆਦਾ ਅਤੇ ਕਿਉਂਕਿ ਝੋਨਾ ਬਿਲਕੁਲ ਤਰਦਾ ਬਿਲਕੁਲ ਨਹੀਂ ਡੰਡੇ ਬਿਲਕੁਲ ਨਹੀਂ ਤਰਨਾ ਫੂਸ ਕੋਈ ਵੀ ਇੱਕ ਪਤਾ ਵੀ ਲੱਗਦਾ ਵੀ ਇਹ 'ਚ ਕੱਦੂ ਵੀ ਕੁਛ ਸੀਗਾ ਕਿ ਨਹੀਂ ਸੀ ਨਾ ਕੋਈ ਖੁੰਜਾ ਤੱਕ ਵੀ ਖਰਾਬ ਨਹੀਂ ਹੁੰਦਾ ਇਹ ਖੇਤ ਦੇ ਇਹ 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 ਵਾਢੀ ਦੇ ਵਿੱਚ ਨਾ ਜਿਵੇਂ ਐਵੇਂ ਕੱਦੂ ਕਰਦੇ ਖੁੰਜਾ ਵੀ ਖਰਾਬ ਨਹੀਂ ਹੁੰਦਾ ਅਤੇ ਪਰ ਪ੍ਰੋਬਲਮ ਇਹ ਹੈ ਵੀ ਇਹ 'ਚ ਦੇਖ ਲਓ ਵੀ ਲਾਊ ਕਿਵੇਂ ਬੰਦਾ ਜਿੰਨੇ ਭਈਆਂ ਨੇ ਲਾਉਣਾ ਦੇਖ ਲਓ ਇਹ ਪ੍ਰੋਬਲਮ ਹੈ ਇਹ 'ਚ ਆਉਂਦੀ ਹੈ ਜਿਹੜੀ ਹੱਥਾਂ 'ਚ ਖੁੱਭਦੇ ਆ ਪਰ ਇਹ 'ਚ ਤਰਨਾ ਨਹੀਂ ਹੈਗਾ ਬਿਲਕੁਲ ਵੀ ਪਰ ਇਹ 'ਚ ਝੋਨਾ ਨਹੀਂ ਤੁਰਦਾ ਕਿੰਨੇ ਦਿਨ ਹੀ ਝੋਨਾ ਨਹੀਂ ਤੁਰਨਾ ਇਹ 'ਚ ਕਿੰਨੇ ਦਿਨ ਹੀ ਜੇ ਕੱਲ੍ਹ ਤੋਂ ਗਰਮੀ ਪੈਣੀ ਸ਼ੁਰੂ ਹੋ ਗਈ ਤਾਂ ਇਹ 'ਚੋਂ ਐਨ ਉੱਲੀ ਪੈ ਜਾਣੀ ਉੱਲੀ ਐਨ ਹੋ ਜਾਂਦਾ ਹਰੀ ਹਰਾ ਐਨ ਹੋ ਜਾਣਾ ਇਹਨੇ ਅੱਗੇ ਜਦ ਤੋਂ ਅਸੀਂ ਅੱਗ ਲਾਉਣੀ ਬੰਦ ਕਰੀ ਸੀ ਜਦ ਤੋਂ ਐਵੇਂ ਹੀ ਕਰਦੇ ਸੀ ਕਦੋਂ ਪਰ ਹਰੇਕ ਸਾਲ ਰਿਓ ਇੰਨਾ ਪਾ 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 ਫਿਰ ਮਗਰ ਲਾਈ ਜਾਣੇ ਡੱਕੇ ਬਹੁਤ ਜ਼ਿਆਦਾ ਡੱਕੇ ਲਾਉਣੇ ਪੈਂਦੇ ਸੀਗੇ ਬਹੁਤ ਜ਼ਿਆਦਾ ਯਾਨੀ ਕਿ ਝੋਨਾ ਦੁਬਾਰਾ ਲਾਉਣਾ ਪੈਂਦਾ ਕਿਉਂਕਿ ਮਰੀ ਜਾਂਦਾ ਵਾ ਝੋਨਾ ਲਾਈ ਜਾਂਦੇ ਹਾਂ ਚਾਰ ਪੰਜ ਬੰਦੇ ਪੱਕੀ ਐਂਡ ਤੱਕ ਕਿੰਨੇ ਹੀ ਮਹੀਨਾ ਯਾਨੀ ਕਿ ਸਾਰੀ ਜੁਲਾਈ ਲੰਘ ਜਾਂਦੀ ਆ ਵੀ ਝੋਨਾ ਲਾਉਂਦੇ ਨੇ ਉਹਦੇ ਕਰਕੇ ਐਤਕੀ ਥੋੜ੍ਹਾ ਜਿਹਾ ਅਸੀਂ ਘੱਟ ਕਰਿਆ ਸੀ ਅਤੇ ਆਹ ਜਿਹੜੇ ਹੁਣ ਬਾਅਦ ਵਾਲੇ ਕੱਦੂ ਆ ਇਹਨੂੰ ਕਰਾਂਗੇ ਐਵੇਂ ਸਾਰੇ ਹੁਣ ਤਾਂ ਮੱਕੀ ਵੀ ਦੜਵਾਵਾਂਗੇ ਦੇਖ ਚਲੋ ਉੱਧਰ ਬੰਦਿਆਂ ਨੂੰ ਦਵਾਈ ਰਲਾ ਕੇ ਦੇ ਦਈਏ ਭਿੰਡੀ ਦੇ ਲਈ ਭਿੰਡੀ ਉਹ ਤੋਂ ਤੇਲਾ ਬਹੁਤ ਜ਼ਿਆਦਾ ਪੈ ਗਿਆ ਭਿੰਡੀ ਦੇ ਹਰਾ ਤੇਲਾ ਉਹਦੀ ਸਪਰੇ ਕਰਨੀ ਆ ਸਪਰੇ ਕਰਦੇ ਹਾਂ ਜੀ ਭਿੰਡੀ ਦੇ ਕਰਨ ਲੱਗਿਆ ਸਪਰੇ ਆਹ ਪੰਪ ਨਾਲ ਕਰਨੀ ਆ ਕਿਉਂਕਿ ਇਹਦੇ ਨਾਲ ਨਾ ਪਾਣੀ ਬਹੁਤ ਜ਼ਿਆਦਾ ਲੱਗ ਜਾਂਦਾ ਘੱਟੋ ਘੱਟ 200 ਲੀਟਰ ਪਾਣੀ ਲਾਉਣਾ ਕਿਉਂਕਿ ਤੇਲਾ ਬਹੁਤ ਜ਼ਿਆਦਾ ਪਿਆ ਲੈ ਆਇਆ ਦਵਾਈ ਬਸ ਠੀਕ ਆ ਇਹ ਉਹ ਪਨਾਮਾ ਇਹ ਤੇਲੇ ਤੋਂ ਆ ਇਹ ਸਾਰਾ ਹੀ ਪੈਣਾ ਵਾ ਸਾਰਾ ਪਾ ਦਵਾਈ ਰਲਾ ਕੇ ਪਾ ਦਈ ਆਪਣਾ ਪਹਿਲਾਂ ਮਜਨੂੰ ਜਿਹੜਾ ਮੂਹਰੋਂ ਪੈਪ ਦੇ ਪਾਣੀ ਹੋਊ ਉਹਨੂੰ ਕੱਢ ਕੇ ਫਿਰ ਬਾਅਦ 'ਚੋਂ ਟੈਂਕੀ 'ਚ ਪਾ ਦਈ ਪਹਿਲਾਂ ਮੂਹਰੋਂ ਬਾਹਰ ਕੱਢ ਦਈ ਥੋੜ੍ਹਾ ਜਿਹਾ ਅਤੇ ਫਿਰ ਇਹਨੂੰ ਟੈਂਕੀ 'ਚ ਰਲਾ ਦਈ ਚੰਗੀ ਤਰ੍ਹਾਂ ਰਲ ਜੂ ਦਵਾਈ ਜਾਣੂ ਉਹ ਬੰਦੇ ਆਉਂਦੇ ਆ ਦੋਨੇ ਦੂਜੇ ਜਣੇ ਕੋਈ ਨਹੀਂ ਦੇ ਦੇ
दवाई दिती है पनामा, एक एम 45 दिती है। पनामा दे नाल तेला मर जूगा, हरा तेला बहुत ज़्यादा है। मौसम ठंडा करके भिंडी का झाड़ बहुत घट गया, बहुत थोड़ा रह गया भिंडी का जना, चार पल्ले इतने दो पल्ले उधर। मशीन ठीक करन आए हुए झोने वाली खराब हो गई। होगी सेट, इन्हों का काम है, इन्होंने पनीरी थले देनी है। ये आही रोकते थे ना भाई, हुण बदल गई राड़े दी। ਕਿਹੜਾ ਜੈਗਨਟ? ਵਿੱਚ ਹੁੰਦਾ ਇੱਕ ਫ੍ਰੀ ਨਾਟ ਵਿੱਚ ਪਾਉਣ। ਬਾਈ ਉਹਦੀ ਵੱਢਣ ਵਾਲੀ ਹੋਊਗੀ ਵਾ, ਹੋਊਗੀ ਮੱਕੀ? ਆ ਮੈਨੂੰ ਵੀ ਕਹਿੰਦਾ ਪੈਰ ਖੜਦਾ, ਮੈਂ ਕਿਹਾ ਜੇ ਪੈਰ ਖੜਦਾ ਉਹ ਫਿਰ ਤਾਂ ਵੀ ਸ਼ਾਇਦ ਚੱਲ ਜੂਗੀ। ਆ ਜੋ ਆ ਗਏ ਪਿੰਡੀ ਵਾਲੇ ਖੇਤ 'ਚ ਸਪਰੇਅ ਕਰਨ। ਉਹ ਦੂਜੀ ਧਵਾਤੀ ਸੀ, ਹੁਣ ਲਿਬੜੀ ਪਈ ਹੈ, ਇਹਦਾ ਬੁਰਾ ਹਾਲ ਹੋਇਆ ਵਾ ਵਿਚਾਰੀ। ਲਾਏ ਲੂਏ ਕੋਈ ਨਹੀਂ ਦਿੰਦਾ, ਦਾ ਹੋ ਗਿਆ ਬੁਰਾ ਹਾਲ, ਅਤੇ ਆਪਣੀ ਆਫ ਰੋਡਿੰਗ ਤਾਂ ਪਈਆਂ ਹੀ ਹੋ ਜਾਂਦੀਆਂ ਨੇ, ਵੀ ਪਈਆਂ ਦੀ ਕਰੀ ਚੱਲੋ ਆਫ ਰੋਡਿੰਗ। ਆਹ ਦੇਖੋ ਕੀ ਹਾਲ ਆ, ਗਾਰਾ ਹੀ ਗਾਰਾ ਵਾ, ਬੁਰੇ ਹਾਲ। ਇੱਥੇ ਤਾਂ ਆਪਣੇ ਆਪ ਮਗਰੋਂ ਘੁੰਮ ਜਾਂਦੀ ਹੈ ਗੱਡੀ, ਮੋੜਨ ਦੀ ਮਾੜੀ ਜਿਹੀ ਲੋੜ ਪੈਂਦੀ ਹੈ। ਆਪ ਹੀ ਤਾਂ ਵੀ ਬੁਰਾ ਹਾਲ ਹੋ ਗਿਆ, ਐਨ ਕਾਲੀਆਂ ਪੈ ਗਈਆਂ ਪੂਰੀਆਂ ਡੂੰਘੀਆਂ ਡੂੰਘੀਆਂ। ਬਸ ਰੇਸ ਨਾ ਦਵੋ, ਰੇਸ ਤੋਂ ਬਿਨਾ ਪੂਰੀ ਵਧੀਆ ਚੱਲ ਜਾਂਦੇ। ਹੁਣ ਆਪਾਂ ਚੱਲ ਕੇ ਆਉਣਾ ਮਾੜਾ ਜਿਹਾ ਕੰਮ, ਫਿਰ ਮੁੜ ਕੇ ਆ ਕੇ ਮਿਲਦੇ ਹਾਂ। ਅੱਜ ਕਿੰਨਾ ਸੋਹਣਾ ਲੱਗਣ ਲੱਗ ਗਿਆ ਝੋਨਾ, ਕਿਉਂਕਿ ਗਰਮੀ ਨਹੀਂ ਨਾ ਪਈ ਬਿਲਕੁਲ ਵੀ, ਨਾ ਉੱਲੀ ਪੈਣੀ ਆ ਹਜੇ ਇਹਨੂੰ ਜਿਲੀ ਜੀ, ਅਤੇ ਉਹਦੇ ਕਰਕੇ ਪੂਰਾ ਸੋਹਣਾ ਲੱਗਦਾ ਝੋਨਾ ਲੱਗਿਆ। ਇੱਕ ਵੀ ਉਹ ਦਿੱਕਤ ਕੋਈ ਖਰਾਬ ਨਹੀਂ ਹੋ ਜਾਂਦਾ, ਐਨ ਪੂਰਾ ਸੋਹਣਾ। ਕੋਈ ਇਹ 'ਚ ਤਾਂ ਲਾ ਕੇ ਝੋਨਾ ਜਿਹੜਾ ਸਵੇਰੇ ਆਪਾਂ ਕੱਦੂ ਕਰਦੇ ਸੀਗੇ, ਅਤੇ ਬਸ ਇੱਕ ਗਿਆਰਾ ਰਹਿ ਗਿਆ ਇੱਥੇ ਲਾਉਣ ਵਾਲੇ ਝੋਨੇ ਦਾ। ਹੋ ਗਿਆ ਵਧੀਆ ਕੱਦੂ, ਸਾਰਾ ਵਧੀਆ ਸੁਹਾਗਾ ਦਿੱਤਾ ਸੀ, ਸੁਹਾਗਾ ਦੇ ਕੇ ਵੱਟਾਂ ਵੱਟਾਂ ਬੰਦ ਕਰ ਲਓ, ਹੁਣ ਦਵਾਈ ਪਾ ਦਾਂਗੇ ਅੱਜ, ਅਤੇ ਵਧੀਆ ਹੋ ਗਿਆ। ਆਹ ਫੂਸ ਜਿਹਾ ਚੱਕਦੇ ਹਾਂ, ਟਰਾਲੀਆਂ ਟਰੂਲੀਆਂ ਲਿਆ ਕੇ ਸਾਰਾ ਚੱਕਦੇ ਹਾਂ, ਇਹਦੇ ਵਿੱਚ ਗੇੜਾ ਦੇਣਾ ਪੈਣਾ ਦੂਜੇ ਝੋਨੇ 'ਚ, ਉਹਦੇ 'ਚ ਮਰਿਆ।